मता मसूरत आप करे। मता मसूरत का मतलब होंदा सलाह मशवरा। हुण अज आपां कोई काम करना होवे, आपां किसे कोलो सलाह लवांगे भी भाजी सलाह दे दिओ, आ काम इदां करन लगे हां ठीक है गलत है। पातशाह ने आख्या जदों रब ने अपने आप नूं प्रगट कीता ना, जदों होर कोई भी नहीं सीगा ते उन्हें मशवरा कीता, उन्हें सलाह लई, पर किसे दूजे दे कोलो नहीं, अपने आप दे विच ही सब कुछ उन्हें कीता। मता मसूरत सलाह मशवरा, उन्हें अपने आप दे विच ही सब कुछ कीता। मता मसूरत आप करे, जो करे सो होई। जेड़ा भी उन्हें सलाह मशवरा अपने आप ना कीता, जेड़ा भी वह सलाह मशवरा करता सी वह काम वो कर दिंदा सी। उसने दुनिया जे बनाई है किसी दूजे नूं पुछ के नहीं बनाई, उसने अपने अपने हिसाब दे नाल ही सब कुछ कीता। पर तुसीं अज वेखो ना अज की वापरदा। गुरु साहब ने तो बाणी दे विच बार बार ये गल्लां आखियां ने, एक अद्धी वारी गल नहीं आई। पातशाह ने जिहड़ा प्रमाण मैं हुणे तुहाडे नाल सांझा कीता है भी पातशाह ने जो दुनिया नूं बनाया किसी ने पुछिया, पातशाह ने आख्या पुछ ना साजे। जे उन्हें दुनिया साजी है, जे उन्हें दुनिया बनाई है, किसी ने नहीं पुछिया उन्हें, पुछ ना साजे, पुछ ना ढाए। तो जदों वो डिस्ट्रॉय करता, जो ढाएगा इस दुनिया नूं, उन्हें फिर भी नहीं पुछना किसी नूं, पुछ ना साजे, पुछ ना ढाए, पुछ ना देवे ले। वो सानू ये जान जिहड़ी बख्शदा है वह भी सानू पुछ के नहीं बख्शदा, तो जिस दिन वो जान कढ लैंदा है उस दिन भी सानू पुछ के नहीं कढ़दा। अपनी कुदरत आपे जाने, आपे करण करे, वो अपनी कुदरत नूं आप ही जानदा। जो कर रहा वो मालक आप करदा पिया, कोई दूजी ताकत नहीं है। तो कित पातशाह ने यह भी गल आखी भी वो पूछ ना मसलत धरै। बीओ का मतलब होंदा किसी दूजे नूं, किसी दूजे नूं पुछ के वो कोई मशवरा नहीं करता, किसी के कोलों कोई सलाह नहीं लैंदा। बीओ पूछ ना मसलत धरै, जो कुछ करे सो आपे करे। जो भी करता वो मालक आप ही करता, तो साडा ये बनता ही नहीं कम कि असी उस मालक नूं सलाहां दईए। पर तुसीं वेखो अज के समय के रब नूं बहुत सलाहां दित्तियां जांदियां ने, रब जी इदां कर दिओ, रब जी इदां कर दिओ। किसी के घर में रब ने धी देनी है तो वह कित बंदा किसी बाबा जी को चल गया, बाबा जी अगे अरदासां करके ना रब नूं सलाहां दे रहे हैं, रब जी मुंडा दे दिओ इन्हां नूं, भी भलिया तेरा मशवरा तेरी सलाह रब ने सुननी है। जो भी उहदे सिस्टम दे विच होना होवेगा वह रब जी दे सिस्टम दे विच हो जाना है। उत्थे ना माँ दी चलनी है, ना प्यो दी चलनी है, रब जी दे सिस्टम दे विच जे पुत ने आउणा ते आ जाणा, जे धी ने आउणा ते आ जाणा। उत्थे इन्हां पखंडी बाबियां दीआं अरदासां दे नाल कुछ नहीं होना। साइंस ते अज सारीआं इन्हां गल्लां नूं प्रूव करदी भी जो भी हो रिहा रब्बी सिस्टम दे विच हो रिहा। उत्थे ना जे किसी दे घर विच धी पैदा हो जावे, उत्थे ना उहदी माँ दी गलती हुंदी है ते ना उहदे बाप दी गलती हुंदी है। वैसे ते धी दा कोई पैदा होना यह कोई गलती है ही नहीं, पर दुनिया के लोग ये गल आखते हैं ना भी धी पैदा होगी जी, ये तो बहुत वड्डा काम खराब हो गया। पर गुरु पातशाह ने आख्या भी ये ये किसी का रोल नहीं है, ना माँ का रोल है, ना प्यो का रोल है, ये तो रब के सिस्टम के जैसा होना वैसा हो रहा। पर जदों लोग इन्हां गल्लां नूं नहीं समझते तो इन्हां पखंडियां वाले पास नूं तुर पैंदे, तो ये पखंडी अग्गों दी अरदासां करदे ने इदां दीआं, इहदा मतलब रब नूं सलाह ही दित्ती जा रही है ना, रब जी इदां कर दिओ। रब इन्हां लोकां दी सलाह सुनने वास्ते बैठा है भी इह रब नूं कहिंदे हुण रब जी तुसीं इदां करन लगे हो, नहीं नहीं तुसीं इदां करो, इहदा मतलब ये लोग रब नालों भी वड्डे हो गए हुण। ताइयों तुसीं वेखो ना जिन्ने भी डेरेदार ने सारे पुत्तां दी फैक्टरी ला के बैठे हुए ने, धी कोई नहीं जे दिंदा, सारे डेरेदार पोती वंडी जांदे ने। भी कोई डेरेदार ऐसा अज तक मैं नहीं वेख्या जिहड़ा धीआं दी फैक्टरी ला के बैठा होवे, धीआं दीआं अरदासां वी करदा होवे, नहीं तो सारे पुत्त दे रहे ने। इत्थों तक समाज दा अज बेड़ा गर्क हो चुकिया, जबकि ये गल क्लीयर है भी किसी पखंडी के हाथ में कुछ नहीं है, पर लोग फिर भी तुरे ने इन्हां दे कोल। धन गुरु हरगोबिंद साहिब महाराज जी का प्रकाश दिहाड़ा मनाया जा रहा है, सतगुरु सच्चे पातशाह दी जीवनी जदों पढ़ते हाँ बड़ी महान जीवनी है उन्हां दी, पर कई लोगों नूं शायद सच्चा सिख इतिहास जिहड़ा है वह पसंद नहीं आया। अज उन्हां दा प्रकाश दिहाड़ा आपां मना रहे हाँ,
ਉਹਨਾਂ ਦੇ ਪ੍ਰਕਾਸ਼ ਨੂੰ ਲੈ ਕੇ ਬਹੁਤ ਸਾਰੀਆਂ ਕੰਟਰੋਵਰਸੀਜ਼ ਨੇ, ਕਿਉਂਕਿ ਕੁਝ ਐਸੀਆਂ ਕਹਾਣੀਆਂ ਉਹਨਾਂ ਦੇ ਨਾਮ ਦੇ ਨਾਲ ਜੋੜ ਕੇ ਪ੍ਰਚਲਿਤ ਕਰ ਦਿੱਤੀਆਂ ਗਈਆਂ ਜਿਹੜੀਆਂ ਕਹਾਣੀਆਂ ਗੁਰਬਾਣੀ ਦੇ ਆਧਾਰ ਦੇ ਉੱਤੇ ਖਰੀਆਂ ਨਹੀਂ ਉਤਰਦੀਆਂ। ਗੁਰਬਾਣੀ ਦਾ ਵਾਕ ਹੈ ਨਾ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਤਾ ਪਿਤਾ ਦੇ ਸੰਯੋਗ ਤੋਂ ਬਗੈਰ ਬਾਲ ਦਾ ਮਤਲਬ ਇੱਥੇ ਹੈ ਬੱਚਾ, ਉਹ ਭਾਵੇਂ ਧੀ ਹੋਵੇ ਭਾਵੇਂ ਪੁੱਤਰ ਹੋਵੇ। ਮਾਤਾ ਪਿਤਾ ਦੇ ਸੰਯੋਗ ਤੋਂ ਬਿਨਾਂ ਬੱਚਾ ਇਸ ਸੰਸਾਰ ਦੇ ਵਿੱਚ ਨਹੀਂ ਆ ਸਕਦਾ। ਇਹ ਗੁਰਬਾਣੀ ਦਾ ਵਾਕ, ਗੁਰਬਾਣੀ ਦਾ ਫੈਸਲਾ ਹੈ। ਪਰ ਜਦੋਂ ਆਪਾਂ ਬੁੱਢਾ ਜੀ ਦੀ ਗੱਲ ਕਰਦੇ ਹਾਂ, ਮਾਤਾ ਗੰਗਾ ਜੀ ਦੀ ਗੱਲ ਕਰਦੇ ਹਾਂ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਗੱਲ ਕਰਦੇ ਹਾਂ, ਕਿਉਂਕਿ ਕੁਝ ਐਸੀਆਂ ਗੱਲਾਂ ਪ੍ਰਚਲਿਤ ਕਰ ਦਿੱਤੀਆਂ ਗਈਆਂ ਜਿਹੜੀਆਂ ਗੁਰਬਾਣੀ ਦੇ ਆਧਾਰ ਦੇ ਉੱਤੇ ਖਰੀਆਂ ਹੀ ਨਹੀਂ ਉਤਰੀਆਂ। ਪਰ ਸਾਨੂੰ ਇਹ ਕਹਿ ਕੇ ਸੁਣਾਇਆ ਗਿਆ ਜੀ ਇਹ ਸਾਡਾ ਸਿੱਖ ਇਤਿਹਾਸ ਹੈ। ਇੱਕ ਬੇਨਤੀ ਕਰਨੀ ਚਾਹਾਂਗਾ, ਇੱਕ ਕਿਤਾਬ ਲਿਖੀ ਗਈ ਗੁਰਬਿਲਾਸ ਪਾਤਸ਼ਾਹੀ ਛੇਵੀਂ, ਇਸ ਤਰ੍ਹਾਂ ਦੀਆਂ ਵੈਸੇ ਇਤਿਹਾਸਕ ਕਿਤਾਬਾਂ ਨਾ ਬਹੁਤ ਸਾਰੀਆਂ ਨੇ। ਜੇ ਕਦੀ ਤੁਸੀਂ ਖੁਦ ਪੜ੍ਹ ਕੇ ਵੇਖੋ ਨਾ, ਤੁਸੀਂ ਹੈਰਾਨ ਹੋ ਜਾਓਗੇ ਵੀ ਜਿਨ੍ਹਾਂ ਨੂੰ ਅਸੀਂ ਆਪਣੇ ਇਤਿਹਾਸ ਦੇ ਸੋਮੇ ਮੰਨਦੇ ਪਏ ਹਾਂ ਵੀ ਇਹਦੇ ਵਿੱਚੋਂ ਸਾਡਾ ਇਤਿਹਾਸ ਹੈ, ਉਹਨਾਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਗੁਰੂ ਸਾਹਿਬਾਨ ਦੀ ਰੱਜ ਕੇ ਨਿੰਦਾ ਕੀਤੀ ਹੋਈ ਹੈ। ਰੱਜ ਕੇ ਮਤਲਬ ਗੁਰਮਤ ਵਾਲੀ ਗੱਲ ਤਾਂ ਕਿਤੇ ਸ਼ਾਇਦ ਕਿਤੇ ਮਿਲ ਜਾਵੇ, ਪਰ ਨਿੰਦਾ ਰੱਜ ਕੇ ਮਿਲਦੀ ਹੈ। ਕਿਤੇ ਸਾਨੂੰ ਉਹ ਗੱਲਾਂ ਇਮੋਸ਼ਨਲ ਕਰਕੇ ਸੁਣਾ ਦਿੱਤੀਆਂ ਗਈਆਂ ਅਤੇ ਅਸੀਂ ਵੀ ਉਹਨਾਂ ਗੱਲਾਂ ਦੇ ਉੱਤੇ ਯਕੀਨ ਕਰ ਬੈਠੇ। ਮੈਂ ਟੂਕ ਮਾਤਰ ਹੀ ਇੱਥੇ ਗੱਲ ਸਾਂਝੀ ਕਰਾਂਗਾ। ਜਿਹੜੀ ਇਹ ਗੱਲ ਆਖੀ ਜਾਂਦੀ ਹੈ ਕਿ ਗੁਰੂ ਅਰਜਨ ਪਾਤਸ਼ਾਹ ਦੇ ਘਰ ਪੁੱਤਰ ਪੈਦਾ ਨਹੀਂ ਸੀ ਹੁੰਦਾ, ਹੁਣ ਪੁੱਤਰ ਪੈਦਾ ਨਹੀਂ ਹੋ ਰਿਹਾ, ਮਾਤਾ ਗੰਗਾ ਜੀ ਜਿਹੜੇ ਨੇ ਪੁੱਤਰ ਨਹੀਂ ਪੈਦਾ ਹੋ ਰਿਹਾ, ਅਤੇ ਗੁਰੂ ਅਰਜਨ ਪਾਤਸ਼ਾਹ ਨੂੰ ਆ ਕੇ ਕਹਿੰਦੇ ਨੇ ਵੀ ਪਾਤਸ਼ਾਹ ਸਾਡੇ ਘਰ ਦੇ ਵਿੱਚ ਪੁੱਤਰ ਪੈਦਾ ਨਹੀਂ ਹੋ ਰਿਹਾ, ਕੀ ਕੀਤਾ ਜਾਵੇ। ਹੁਣ ਵੇਖੋ, ਪਹਿਲੀ ਗੱਲ ਤਾਂ ਇਹ ਕਿ ਗੁਰਮਤ ਦੇ ਵਿੱਚ ਧੀ ਪੁੱਤ ਦਾ ਵਿਤਕਰਾ ਕਦੀ ਕੀਤਾ ਹੀ ਨਹੀਂ ਗਿਆ ਵੀ ਕਿਤੇ ਇਹ ਗੱਲ ਹੋਵੇ ਵੀ ਮਾਤਾ ਗੰਗਾ ਜੀ ਨੂੰ ਕੇਵਲ ਪੋਤੀ ਚਾਹੀਦਾ। ਪਰ ਗੁਰਬਿਲਾਸ ਪਾਤਸ਼ਾਹੀ ਛੇਵੀਂ ਨਾਂ ਦੀ ਜਿਹੜੀ ਕਿਤਾਬ ਹੈ ਨਾ, ਉਹਦੇ ਵਿੱਚ ਇਸੇ ਤਰ੍ਹਾਂ ਇਹ ਜਿਹੜੀ ਕਹਾਣੀ ਆ ਰਹੀ ਉਸ ਕਿਤਾਬ ਦੇ ਵਿੱਚੋਂ ਆ ਰਹੀ, ਅਤੇ ਉਸ ਕਿਤਾਬ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕਰੈਕਟਰ ਨੂੰ ਬਹੁਤ ਨੀਵਾਂ ਕਰਕੇ ਪੇਸ਼ ਕੀਤਾ ਗਿਆ, ਇੱਥੋਂ ਤੱਕ ਵਿਭਚਾਰੀ ਤੱਕ ਵਿਖਾਇਆ ਗਿਆ ਗੁਰੂ ਹਰਗੋਬਿੰਦ ਸਾਹਿਬ ਨੂੰ। ਅਤੇ ਉਹਨਾਂ ਕਿਤਾਬਾਂ ਦੇ ਵਿੱਚੋਂ ਸਾਡੇ ਢਾਡੀ ਵੀਰ ਮੇਰੇ ਵਰਗੇ ਪ੍ਰਚਾਰਕ ਅੱਧੀ ਪਚੱਧੀ ਸਾਖੀ ਲੈ ਲੈਂਦੇ ਨੇ, ਉਹ ਸੰਗਤ ਦੇ ਸਾਹਮਣੇ ਥੋੜ੍ਹਾ ਜਿਹਾ ਮਸਾਲਾ ਜਿਹਾ ਲਾ ਕੇ ਸੁਣਾ ਦਿੰਦੇ ਨੇ, ਬਾਕੀ ਜਿਹੜੀ ਅਸਲ ਗੱਲ ਹੈ ਉਹ ਸੁਣਾਉਂਦੇ ਨਹੀਂ। ਅਤੇ ਮੰਨ ਲਓ ਅੱਧੀ ਸੁਣਾਤੀ, ਕੱਲ੍ਹ ਨੂੰ ਪੂਰੀ ਸਾਡੇ ਬੱਚੇ ਨੇ ਉਸ ਕਿਤਾਬ ਦੇ ਵਿੱਚੋਂ ਪੜ੍ਹ ਲਈ, ਅਤੇ ਉਹ ਤਾਂ ਗੁਰੂ ਸਾਹਿਬ ਦੇ ਕਰੈਕਟਰ ਦੇ ਉੱਤੇ ਸ਼ੰਕਾ ਹੀ ਕਰੇਗਾ ਨਾ, ਉਹ ਕਿਸ ਢੰਗ ਨਾਲ ਮਤਲਬ ਇਹ ਕੱਚ ਸੁਣਾਇਆ ਜਾ ਰਿਹਾ। ਸਾਖੀ ਪਤਾ ਕੀ ਹੁੰਦੀ ਹੈ, ਜਿਹਤੋਂ ਸਾਨੂੰ ਸਿੱਖਿਆ ਮਿਲਦੀ ਹੋਵੇ, ਜਿਹਦੇ ਬਾਰੇ ਪਾਤਸ਼ਾਹ ਕਹਿੰਦੇ ਨਾ ਗੁਰਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ, ਗੁਰਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਗੁਰੂ ਦੀ ਸਾਖੀ ਤਾਂ ਸਾਡੇ ਅੰਦਰੋਂ ਹਨੇਰਾ ਖਤਮ ਕਰਦੀ ਹੈ, ਭਾਵ ਗੁਰੂ ਦੀ ਸਿੱਖਿਆ ਸਾਡੇ ਅੰਦਰੋਂ ਹਨੇਰਾ ਖਤਮ ਕਰਦੀ, ਪਰ ਇਹ ਸਾਡੇ ਅੰਦਰ ਹਨੇਰਾ ਬਣਾਇਆ ਗਿਆ ਇਹਨਾਂ ਗ੍ਰੰਥਾਂ ਦੇ ਨਾਲ। ਅਤੇ ਉੱਥੇ ਗੱਲ ਆਖੀ ਗਈ ਵੀ ਇਸ ਤਰ੍ਹਾਂ ਮਾਤਾ ਗੰਗਾ ਜੀ ਨੇ ਆ ਕੇ ਕਿਹਾ ਵੀ ਘਰ ਦੇ ਵਿੱਚ ਪੁੱਤ ਪੈਦਾ ਨਹੀਂ ਹੁੰਦਾ, ਅਤੇ ਗੁਰੂ ਅਰਜਨ ਸਾਹਿਬ ਨੇ ਆਖਿਆ ਵੀ ਬਾਬਾ ਬੁੱਢਾ ਜੀ ਦੇ ਕੋਲ ਜਾਓ, ਬਾਬਾ ਬੁੱਢਾ ਜੀ ਕੋਲ ਜਾਓਗੇ ਤੁਹਾਨੂੰ ਉਹ ਵਰ ਦੇਣਗੇ ਅਤੇ ਪੁੱਤ ਪੈਦਾ ਹੋ ਜਾਵੇਗਾ। ਹੁਣ ਪਹਿਲੀ ਗੱਲ ਤਾਂ ਵੇਖੋ, ਗੁਰਮਤ ਦੇ ਵਿੱਚ ਵਰ ਅਤੇ ਸ਼ਰਾਪ ਨੂੰ ਕੋਈ ਥਾਂ ਨਹੀਂ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਪਾਰ ਪਰੈ ਲੰਘ ਵਰੈ ਸ਼ਰਾਪੈ, ਜਿਹੜਾ ਸੱਚਾ ਗੁਰਸਿੱਖ ਹੈ ਨਾ ਉਹ ਵਰ ਅਤੇ ਸ਼ਰਾਪ ਵਾਲੇ ਪਾਸੇ ਤੋਂ ਦੂਰ ਲੰਘ ਚੁੱਕਿਆ ਹੁੰਦਾ, ਕਿਉਂਕਿ ਵਰ ਅਤੇ ਸ਼ਰਾਪ ਦੇਣੇ ਇਹ ਗੁਰਮਤ ਦੀ ਮਰਿਆਦਾ ਨਹੀਂ ਹੈ, ਇਹ ਪੁਜਾਰੀਵਾਦ ਦੇ ਵਿੱਚ ਹੁੰਦਾ ਸੀ, ਇਹ ਸਭ ਕੁਛ ਇਹ ਬ੍ਰਾਹਮਣਵਾਦ ਹੈ। ਉਹ ਕਿਸੇ ਨੂੰ ਵਰ ਵੀ ਦਿੰਦਾ ਸੀਗਾ ਅਤੇ ਕਿਸੇ ਨੂੰ ਸ਼ਰਾਪ ਵੀ ਦਿੰਦਾ ਸੀ। ਗੁਰਮਤ ਦੇ ਵਿੱਚ ਕੇਵਲ ਬਖਸ਼ਿਸ਼ ਦਾ, ਰਹਿਮਤ ਦਾ, ਮਿਹਰ ਦਾ ਸਿਧਾਂਤ ਹੈ, ਵਰ ਸ਼ਰਾਪ ਦਾ ਕੋਈ ਸਿਧਾਂਤ ਨਹੀਂ ਵੀ ਕਿਸੇ ਨੂੰ ਵਰ ਦੇ ਕੇ ਕਿਸੇ ਦਾ ਭਲਾ ਕਰਤਾ, ਕਿਸੇ ਨੂੰ ਸ਼ਰਾਪ ਦੇ ਕੇ ਕਿਸੇ ਦਾ ਨੁਕਸਾਨ ਕਰ ਦਿੱਤਾ, ਇਹੋ ਜਿਹੀ ਗੱਲ ਗੁਰਮਤ ਦੇ ਵਿੱਚ ਨਹੀਂ ਆਉਂਦੀ। ਪਰ ਤੁਸੀਂ ਵੇਖੋ, ਕਹਾਣੀ ਪ੍ਰਚਲਿਤ ਕੀਤੀ ਗਈ ਵੀ ਗੁਰੂ ਅਰਜਨ ਪਾਤਸ਼ਾਹ ਨੇ ਆਖਿਆ ਵੀ ਜਾਓ ਤੁਸੀਂ, ਅਤੇ ਮਾਤਾ ਜੀ ਰੱਥ ਦੇ ਉੱਤੇ ਬਹਿ ਕੇ ਆਪਣੀਆਂ ਚੇਲੀਆਂ ਦੇ ਨਾਲ ਗਏ, ਇਹੀ ਉਸ ਗ੍ਰੰਥ ਦੇ ਵਿੱਚ ਲਿਖਿਆ ਹੋਇਆ।
ਤੇ ਜਦੋਂ ਉੱਥੇ ਪਹੁੰਚੇ ਬਾਬਾ ਬੁੱਢਾ ਜੀ ਦੇ ਸਾਹਮਣੇ ਤੇ ਬਾਬਾ ਬੁੱਢਾ ਜੀ ਨੇ ਇਹ ਗੱਲ ਆਖੀ, ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਇਦਾਂ ਹੀ ਸੁਣਾਉਂਦੇ ਨਾ ਸਾਨੂੰ ਵੀ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਹੁਣ ਪਹਿਲੀ ਗੱਲ, ਤੁਸੀਂ ਬਾਬਾ ਬੁੱਢਾ ਜੀ ਨੂੰ ਸੱਚਾ ਗੁਰਸਿੱਖ ਨਹੀਂ ਮੰਨਦੇ? ਮੈਂ ਤਾਂ ਮੰਨਦਾ। ਜਿਹੜਾ ਸੱਚਾ ਗੁਰਸਿੱਖ ਹੈ ਨਾ, ਉਹਦਾ ਜੀਵਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ ਹੈ, ਕਿਉਂਕਿ ਉਹ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੀ ਜ਼ਿੰਦਗੀ 'ਚ ਕਮਾ ਰਿਹਾ। ਅਤੇ ਬਾਬਾ ਬੁੱਢਾ ਜੀ ਨੂੰ ਇਹ ਗੱਲ ਨਾ ਪਤਾ ਹੋਵੇ ਤਾਂ ਹੋ ਹੀ ਨਹੀਂ ਸਕਦਾ ਨਾ। ਮਿੱਠ ਬੋਲੜਾ ਜੀ ਹਰਸੱਜਣ ਸੁਆਮੀ ਮੋਰਾ ਹਉ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌਰਾ। ਵੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਮਿੱਠਾ ਬੋਲਣਾ ਚਾਹੀਦਾ ਹੈ, ਕਿ ਬਾਬਾ ਬੁੱਢਾ ਜੀ ਦੀ ਜ਼ੁਬਾਨ ਦੇ ਉੱਤੇ ਇਹੋ ਜਿਹੇ ਭੈੜੇ ਲਫ਼ਜ਼ ਆ ਸਕਦੇ ਨੇ, ਉਹ ਵੀ ਗੁਰੂ ਅਰਜਨ ਸਾਹਿਬ ਦੀ ਪਤਨੀ ਦੇ ਬਾਰੇ ਦੇ ਵਿੱਚ। ਵੀ ਇਹ ਗੱਲ ਆਖੀ ਵੀ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਇਹ ਦਰਅਸਲ ਇੱਕ ਕਵੀ ਸੋਹਣ ਹੋਇਆ, ਉਸ ਕਵੀ ਸੋਹਣ ਨੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਨਾਮ ਦਾ ਗ੍ਰੰਥ ਲਿਖਿਆ ਅਤੇ ਗੁਰੂ ਸਾਹਿਬ ਦੀ ਰੱਜ ਕੇ ਨਿੰਦਾ ਕੀਤੀ। ਕਰੈਕਟਰ ਲੈਸ ਤੱਕ ਗੁਰੂ ਹਰਗੋਬਿੰਦ ਸਾਹਿਬ ਨੂੰ ਪੇਸ਼ ਕੀਤਾ ਗਿਆ ਉਸ ਗ੍ਰੰਥ ਦੇ ਵਿੱਚ। ਪਰ ਸਾਡੇ ਵੱਡੇ ਵੱਡੇ ਜਥੇਦਾਰਾਂ ਨੇ ਆਖਿਆ ਇਹਦੀ ਕਥਾ ਹੋਣੀ ਚਾਹੀਦੀ ਗੁਰਦੁਆਰਿਆਂ ਦੇ ਵਿੱਚ। ਸਾਨੂੰ ਤਾਂ ਸਗੋਂ ਸੁਚੇਤ ਹੋਣਾ ਸੀ, ਕਥਾ ਕੇਵਲ ਅਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਹੋ ਸਕਦੀ ਹੈ। ਇਹ ਕੱਚ ਪਿੱਲ ਜਿਹੜਾ ਸਾਡੇ 'ਚ ਆ ਗਿਆ ਨਾ, ਅੱਜ ਸਾਨੂੰ ਇਸ ਕੱਚ ਪਿੱਲ ਨੂੰ ਕੱਢਣ ਵਾਸਤੇ ਗੁਰਦੁਆਰੇ ਵਿੱਚ ਇਹ ਗੱਲਾਂ ਕਰਨੀਆਂ ਪੈਂਦੀਆਂ ਨੇ, ਤਾਂ ਕਿ ਸਾਡੇ ਦਿਮਾਗ ਦੇ ਵਿੱਚੋਂ ਇਹ ਕੱਚ ਪਿੱਲ ਜਿਹੜਾ ਹੈ ਉਹ ਨਿਕਲ ਸਕੇ। ਪਰ ਅਸੀਂ ਇਹਨੂੰ ਸਾਂਭ ਕੇ ਬੈਠੇ ਹੋਏ, ਹਜੇ ਤੱਕ ਇਹਦੀ ਸਫਾਈ ਕਰਨੀ ਪਏਗੀ। ਇਹ ਤਾਂ ਇਹ ਗੱਲਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਵੀ ਸਾਧ ਸੰਗਤ ਜੀ ਗੱਲਾਂ ਝੂਠੀਆਂ ਨੇ, ਜਿੰਨੀ ਛੇਤੀ ਇਹਨਾਂ ਤੋਂ ਦੂਰ ਹੋ ਜਾਵਾਂਗੇ ਉਹਨਾਂ ਚੰਗਾ ਰਹੇਗਾ। ਅਤੇ ਉਹ ਇਹ ਕਹਿੰਦੇ ਵਿਖਾਤਾ ਵੀ ਬਾਬਾ ਬੁੱਢਾ ਜੀ ਇਹ ਗੱਲ ਕਹਿ ਰਹੇ ਨੇ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਅਤੇ ਨਾਲੇ ਬਾਬਾ ਬੁੱਢਾ ਜੀ ਨੇ ਮਾਤਾ ਜੀ ਨੂੰ ਸ਼ਰਾਪ ਦੇ ਦਿੱਤਾ ਇਹ ਗੱਲ ਆਖ ਕੇ। ਇਸ ਤਰ੍ਹਾਂ ਉਹ 'ਚ ਲਿਖੀ ਹੋਈ, ਕਹਿੰਦੇ ਜੀ ਮਾਤਾ ਜੀ ਵਾਪਸ ਆ ਗਏ ਅਤੇ ਗੁਰੂ ਅਰਜਨ ਪਾਤਸ਼ਾਹ ਨੂੰ ਆ ਕੇ ਕਹਿੰਦੇ ਨੇ ਵੀ ਹੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਮੈਂ ਬਾਬਾ ਬੁੱਢਾ ਜੀ ਦੇ ਕੋਲ ਗਈ ਸੀ ਪਰ ਬਾਬਾ ਬੁੱਢਾ ਜੀ ਨੇ ਸ਼ਰਾਪ ਦੇ ਕੇ ਮੈਨੂੰ ਵਾਪਸ ਤੋਰਤਾ। ਹੁਣ ਪਹਿਲੀ ਗੱਲ, ਬਾਬਾ ਬੁੱਢਾ ਹੀ ਸ਼ਰਾਪ ਦੇ ਸਕਦੇ ਨੇ, ਸੋਚਣ ਵਾਲੀ ਗੱਲ ਹੈ। ਅਤੇ ਮਾਤਾ ਜੀ ਨੇ ਆ ਕੇ ਦੱਸਿਆ ਮੈਂ ਗਈ ਸੀ, ਮੈਨੂੰ ਵਾਪਸ ਤੋਰ ਦਿੱਤਾ। ਗੁਰੂ ਅਰਜਨ ਪਾਤਸ਼ਾਹ ਨੇ ਆਖਿਆ ਕਿਵੇਂ ਗਈ ਸੀ ਤੂੰ? ਕਹਿੰਦੇ ਜੀ ਮੈਂ ਤਾਂ ਰੱਥ ਦੇ ਉੱਤੇ ਬਹਿ ਕੇ ਗਈ ਸੀ, ਨਾਲੇ ਚੇਲੀਆਂ ਨਾਲ ਲੈ ਕੇ ਗਈ ਸੀ। ਅਤੇ ਬਾਬਾ ਬੁੱਢਾ ਜੀ ਨੇ ਆਖਿਆ ਵੀ ਤੂੰ ਰੱਥ 'ਤੇ ਬਹਿ ਕੇ ਨਹੀਂ ਜਾਣਾ, ਚੇਲੀਆਂ ਨਾਲ ਲੈ ਕੇ ਨਹੀਂ ਜਾਣਾ, ਇੱਦਾਂ ਕਰ ਤੂੰ ਮਿੱਸੇ ਪ੍ਰਸ਼ਾਦੇ ਤਿਆਰ ਕਰ, ਨਾਲ ਤੂੰ ਲੈ ਗੰਢਾ, ਨਾਲ ਮੱਖਣ ਲੈ, ਦੁਬਾਰਾ ਜਾ ਪੈਦਲ ਅਤੇ ਨੰਗੇ ਪੈਰੀ ਜਾ, ਫਿਰ ਵੇਖੀ ਤੇਰੀ ਆਸ ਕਿਵੇਂ ਪੂਰੀ ਹੁੰਦੀ ਹੈ। ਵੇਖੋ ਇੱਦਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਨਾ ਵੀ ਪੁੱਤਰ ਪ੍ਰਾਪਤੀ ਵਾਸਤੇ ਸਭ ਕੁਛ ਕੀਤਾ, ਜਿਹੜੇ ਅੱਜ ਦੇ ਪਖੰਡੀ ਬਾਬੇ ਨੇ ਨਾ ਉਹਨਾਂ ਨੂੰ ਬੜੀ ਵੱਡੀ ਸ਼ਹਿ ਮਿਲੀ ਇਹਨਾਂ ਕਹਾਣੀਆਂ ਤੋਂ। ਉਹਨਾਂ ਨੇ ਵੀ ਲੋਕਾਂ ਨੂੰ ਮੁੰਡੇ ਵੰਡਣੇ ਸ਼ੁਰੂ ਕੀਤੇ ਅਤੇ ਉਹਨਾਂ ਨੂੰ ਕਿਸੇ ਨੇ ਆਖਿਆ ਵੀ ਤੁਸੀਂ ਧੀਆਂ ਕਿਉਂ ਨਹੀਂ ਦਿੰਦੇ, ਇਕੱਲੇ ਮੁੰਡੇ ਕਿਉਂ ਦਿੰਦੇ ਨੇ? ਲੈ ਉਹ ਕਹਿੰਦੇ ਜੀ ਬਾਬਾ ਬੁੱਢਾ ਜੀ ਤਾਂ ਪੁੱਤਰਾਂ ਦੇ ਦਾਨੀ ਨੇ, ਅਸੀਂ ਪੁੱਤਰਾਂ ਦੇ ਦਾਨੀ ਬਣ ਗਏ ਤਾਂ ਕਿਹੜੀ ਮਾੜੀ ਗੱਲ ਹੈ? ਇੱਦਾਂ ਹੀ ਕਿਹਾ ਜਾਂਦਾ ਬਾਬਾ ਬੁੱਢਾ ਜੀ ਪੁੱਤਰਾਂ ਦੇ ਦਾਨੀ। ਕਿਉਂ ਬਾਬਾ ਬੁੱਢਾ ਜੀ ਧੀ ਨਹੀਂ ਸੀ ਦਿੰਦੇ? ਜੇ ਮਤਲਬ ਪੁੱਤ ਦਿੰਦੇ ਸੀ ਤਾਂ ਧੀ ਵੀ ਤਾਂ ਦੇਣੀ ਚਾਹੀਦੀ ਸੀ ਨਾ। ਅਸਲ ਦੇ ਵਿੱਚ ਇਹ ਗੱਲਾਂ ਬਾਅਦ 'ਚ ਜੋੜੀਆਂ ਗਈਆਂ, ਕਹਾਣੀਆਂ ਬਣਾ ਕੇ ਸਾਡੇ ਸਾਹਮਣੇ ਪੇਸ਼ ਕੀਤੀਆਂ ਗਈਆਂ, ਅਸੀਂ ਇਹਨਾਂ ਨੂੰ ਸੱਚਾ ਮੰਨ ਲਿਆ। ਕੀ ਬਾਬਾ ਬੁੱਢਾ ਜੀ ਦਾ ਧੀਆਂ ਦੇ ਨਾਲ ਕੋਈ ਵੈਰ ਸੀਗਾ? ਕਿ ਬਾਬਾ ਬੁੱਢਾ ਜੀ ਧੀਆਂ ਤੋਂ ਨਫ਼ਰਤ ਕਰਦੇ ਸੀ? ਪਰ ਉਹਨਾਂ ਦੇ ਇਹ ਗੱਲ ਪ੍ਰਚਲਿਤ ਕਰ ਦਿੱਤੀ ਗਈ, ਇੰਨੇ ਮਹਾਨ ਗੁਰਸਿੱਖ ਦੇ ਨਾਮ ਦੇ ਨਾਲ ਇਹ ਗੱਲ ਪ੍ਰਚਲਿਤ ਕਰ ਦਿੱਤੀ ਗਈ, ਉਹਨਾਂ ਨੂੰ ਇਸ ਢੰਗ ਨਾਲ ਪੇਸ਼ ਕੀਤਾ ਗਿਆ ਪੁੱਤਰਾਂ ਦੇ ਦਾਨੀ ਕਹਿ ਕੇ। ਚਲੋ ਜੀ, ਮਾਤਾ ਜੀ ਫਿਰ ਲੈ ਕੇ ਗਏ ਗੰਢੇ, ਮਿੱਸੀ ਰੋਟੀ, ਮੱਖਣ ਲੈ ਕੇ ਗਏ ਅਤੇ ਬਾਬਾ ਬੁੱਢਾ ਜੀ ਦੇ ਜੋ ਸਾਹਮਣੇ ਰੱਖਿਆ, ਬਾਬਾ ਬੁੱਢਾ ਜੀ ਖੁਸ਼ ਹੋ ਗਏ ਉਹ ਵੇਖ ਕੇ। ਅਤੇ ਬਾਬਾ ਬੁੱਢਾ ਜੀ ਨੇ ਜਦੋਂ ਗੰਢਾ ਲਿਆ, ਗੰਢੇ ਦੇ ਉੱਤੇ ਮੁੱਕਾ ਮਾਰਿਆ ਅਤੇ ਮੁੱਕਾ ਮਾਰ ਕੇ ਗੰਢਾ ਜਦੋਂ ਭੰਨਿਆ, ਕਹਿੰਦੇ ਉਹਦੇ ਵਿੱਚੋਂ ਇੱਕ ਗੰਢੀਲੀ ਬਾਹਰ ਨਿਕਲੀ। ਅਤੇ ਜਦੋਂ ਗੰਢੀਲੀ ਬਾਹਰ ਨਿਕਲੀ, ਗੰਢਾ ਭੰਨਿਆ ਗਿਆ ਅਤੇ ਇਹ ਗੱਲ ਆਖੀ ਵੀ ਮਾਤਾ ਜੀ ਮੈਂ ਤੁਹਾਨੂੰ ਵਰ ਦਿੰਦਾ, ਤੁਹਾਡੇ ਘਰ 'ਚ ਐਸਾ ਪੁੱਤ ਪੈਦਾ ਹੋਵੇਗਾ ਜਿਹੜਾ ਮੁਗਲਾਂ ਦੇ ਸਿਰ ਭੰਨੇਗਾ। ਹੁਣ ਇਹ ਗੱਲ ਆਖ ਦਿੱਤੀ, ਇੱਥੇ ਤੱਕ ਸਾਡੇ ਢਾਡੀ ਵੀਰ ਸੁਣਾਉਂਦੇ ਨੇ ਗੁਰੂ ਸਵਾਰੇ। ਹੁਣ ਮੈਂ ਤੁਹਾਡੇ ਸਾਹਮਣੇ ਗੁਰਬਾਣੀ ਦਾ ਪੱਖ ਰੱਖਣਾ ਚਾਹਾਂਗਾ, ਜੋ ਇਸ ਝੂਠੀ ਸਾਖੀ ਦੇ ਵਿੱਚ ਸੁਣਾਇਆ ਗਿਆ ਪਰ ਜੋ ਸੱਚਾਈ ਹੈ ਗੁਰਬਾਣੀ ਦੀ, ਆਓ ਆਪਾਂ ਪੜਚੋਲ ਕਰੀਏ। ਕਿਉਂਕਿ ਗੁਰਬਾਣੀ ਦਾ ਵਾਕ ਹੈ ਕਬੀਰ ਕਸੌਟੀ ਰਾਮ ਕੀ, ਝੂਠਾ ਟਿਕਿਆ ਨਾ ਕੋਏ। ਝੂਠ ਜਿਹੜਾ ਹੈ ਉਹ ਸੱਚ ਦੀ ਕਸਵੱਟੀ ਦੇ ਉੱਤੇ ਕਦੀ ਟੇਕ ਹੀ ਨਹੀਂ ਸਕਦਾ। ਹੁਣ ਗੁਰੂ ਪਾਤਸ਼ਾਹ ਜੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਤਿਗੁਰੂ ਜੀ ਕਹਿੰਦੇ ਨੇ ਹਰ ਇੱਕੋ ਦਾਤਾ ਸੇਵੀ ਹੈ, ਹਰ ਇੱਕ ਧਿਆਈ ਹੈ, ਹਰ ਇੱਕੋ ਦਾਤਾ ਮੰਗੀ ਹੈ ਮਨ ਚਿੰਦਿਆ ਪਈ ਹੈ। ਜੇ ਦੂਜੇ ਪਾਸੋਂ ਮੰਗੀ ਹੈ ਤਾਂ ਲਾਜ ਮਰਾਈ ਹੈ,
पातशाह ने आखिया जे अपनी मंग रखनी है तो एक अकाल पुरख दे कोल रख, तो वह तेरी मंग की होनी चाहिए है। ये भी गल चेते रखी, मंगना मंगन नीका हर जस गुरते मंगना, कोई दुनियावी चीज़ ना मंगी। जे दुनियावी चीज़ मंगेगा तो यह भी गल चेते रखी, विण तुद होर जे मंगना सिर दुखा कै दुख, फिर तेरे पल्ले दुख पैने ने। होर दे विच सब कुछ आ गया ना, धी पुत बैंक बैलेंस घर गड्डी आदि, जिहड़ी भी चीज़ तू मंगदा है वह तेरे वास्ते दुख पैदा करेगी। वो इस करके जे मंगना तो आ मंग, मंगना तो सच एक जिस तुस देवें आप, सच मंग उहदे गुणा नूं मंग। तो पातशाह ने आख्या हर इको दाता सेवी है, हर एक त्याई है, हर इको दाता मंगी है, मन चिंदिया पाई है। जे दूजे पासों मंगी है, जे एक नूं छड़ के तू किसी होर पासों कोई भी दात मंगण वास्ते जाएगा ना, तो लाज मराइए तैनू शर्म नाल मर जाना चाहिए। क्योंकि पातशाह ने बाणी च आख्या भी वह मालिक जिहड़ा है किसी का सलाह मशवरा सुनता नहीं है। आपां हुणे पिछे विचार के आए हैं भी वह पूछ ना मसलत धरै, जो किछ करै सो आपे करै। वह किसी नूं पुछ के कुछ नहीं करता, किसी का सलाह मशवरा नहीं लैंदा, तो कोई उन्हूं सलाह मशवरा दे भी नहीं सकता। तो पातशाह ने यह भी गल आखी बाणी अंदर, जाको ठाकुर उच्चा होई सो जन पर घर जात ना सोही। जिन्हां दा मालिक उच्चा होवे ना उन्हां नूं किसी होर पासे जाण दी लोड़ ही नहीं है। पर इस कहानी दे विच माता गंगा जी नूं इस तरह पेश किया गया कि गुरु अर्जन पातशाह उन्होंने बाबा बुढ़ा जी दे कोल भेजते पे ने, जबकि भट्ट साहबान गुरु अर्जन पातशाह नूं आप यह गल लिखते पे ने कि धरण गगन नवखंड मैं जोत स्वरूपी रहे हो भर, भन मथुरा कछ भेद नहीं गुर अर्जन प्रताखर। भी गुरु अर्जन साहब तो उस मालिक दे विच कोई फर्क ही नहीं, जिहड़े गुण मालिक दे विच ने उह सारे सारे गुण धन गुरु अर्जन साहब दे विच भी हैगे ने। पर इस तरह का दिखा दिता, जबकि बाणी सानू बार बार ये गल दसदी पई है, धर जी रे एक टेक तू लाहा बिडाणी आस, होर बाकी सारियां आसां ला दो, केवल एक मालिक दे उत्ते आस रखो। तो उहदे कोलों भी किसे धी पुत की आस नहीं, चंगे जीवन की आस रखो, आत्मक शांति की आस रखो, ताकि ये जीवन के अंदर सदा चढ़दी कला बनी रहे। धर जी रे एक टेक तू लाहा बिडाणी आस, नानक नाम त्याई है कारज आवै रास। कित पातशाह ने यह भी गल आखी भाई मत कोई जाणो किसी कह के हाथ है, सब करै कराया। वो दुनिया के लोगो मता कित यह गल न जाने कि किसी होर के हाथ में कुछ हैगा, सब कुछ उस एक मालिक के हाथ में है, कि होर किसी के हाथ में कुछ नहीं है। भाई मत कोई जाणो किसी कह के हाथ है, सब करै कराया, जरा मरा ताप सिरत साप, सब हर के वस है कोई लाग ना सकै बिन हर का लाया। जिहड़ियां भी दातां सानू मिलदियां पईयां ने, भावें उह दुनियावी दातां ने, इहदे कोलों मंगण दी लोड़ नहीं, उह मालक आप दे रहा है, उहदे सिस्टम दे विच सब कुछ मिल ही जाणा है। ददा दाता एक है सब को देवनहार, देंदे तोट ना आवई अगणित भरे भंडार। किते पातशाह ने यह भी आख्या मानु की टेक ब्रिथी सब जान, देवन को एक है भगवान। भी बंदे दी टेक लैणी ते व्यर्थ है, देण वाला ते एक अकाल पुरख है। किते यह भी आख्या मम्मा मांगन हार इआना, देन हार दे रहे हो सुजाना। वह मालिक तो दे रहा है, पर फिर भी सानू उस मालिक तो तोड़न की एक साजिश है, तो एक झूठी कहानी घड़ दिती गई, तो माता गंगा जी तो बाबा बुढ़ा जी के नाल जोड़ दिती गई। हुण मैं एक सवाल इत्थे रखना चाहवांगा कि माता गंगा जी और बाबा बुढ़ा जी का जीवन कि इस गुरबाणी तो उल्ट सीगा, कि वह गुरबाणी नूं मनदे नहीं सी, गुरबाणी नूं अपनी जिंदगी दे अंदर कमाउंदे नहीं सी। माता गंगा जी ने भी अपनी जिंदगी च बाणी नूं कमाया है, बाबा बुढ़ा जी ने भी अपनी जिंदगी च बाणी नूं कमाया है, ते धन गुरु अर्जन साहिब महाराज जी ने भी अपनी जिंदगी दे विच बाणी नूं कमाया है। उह ते इह गल कहिंदे ने हमारी प्यारी अमृतधारी निमख ना मन ते टारी रे। हुण उन्होंने ते अपनी जिंदगी दे अंदर बाणी नूं कमाया है, बाणी नूं अपनी जिंदगी दा आधार बनाया है, पर इह झूठियां कहानियां घड़ के बाबा बुढ़ा जी का माता गंगा जी का जीवन ऐसा पेश किया जा रहा है कि जिवें वह गुरबाणी तो बहुत दूर सीगे, जिवें उन्होंने अपनी जिंदगी दे अंदर गुरबाणी नूं कमाया ही नहीं हैगा। जदों आपां गुरबाणी नूं पढ़दे हां तां गुरबाणी दे विच धन गुरु अर्जन साहिब महाराज जी का यह वाक भी आउंदा है, जिथे वह आखदे ने हौ मंगो आन लजावो, कि जे मैं किसी होर दे कोलों मंगदा हाँ रब नूं छड के किसी होर दे कोलों मंगदा हाँ, तो गुरु अर्जन पातशाह कहिंदे मैनू शर्म आउंदी है उस समय जे मैं किसी होर दे कोलों मंगा, इस करके मैं किसी होर पासे जांदा ही नहीं,
सगल छत्रपत एको ठाकुर, ओ सब तो वड्डा राजा। छत्रपत का मतलब है सब तो वड्डा राजा, को हर समान नहीं राजा। ये भूपत सब दिवस चार के झूठे करत दिवाजा, वो जिहड़ा सब तो वड्डा राजा अकाल पुरख है, कौन समसर लावो। समसर का मतलब हुंदा है बराबर। कहिंदे उस मालक दे बराबर मैं होर किनू समझा कि मैनू किते होर जाण दी लोड़ पवे। मैं केवल तो केवल एक मालक दे कोलों ही मंगदा वा। तो मंगदा की है, मंगना मंगन नीका हरजस गुरते, मंगना किसी भी दुनियावी चीज़ की डिमांड मैं नहीं करता। पर इस तो अगां जो लिखिया होया उस पासे नूं नहीं जांदे। हुण ये सुनाता पहली गल तो गुरमत विच वर शराब नूं कोई थां ही नहीं। हुण इत्थे दोवें गल्लां आ गईआं, पहलां वर भी पहलां शराब दिंदे विखाता, बाद च हुण वर दिंदे विखाता। कहिंदे गंढा भन्निआ ते वर देता। हुण इस तों बादली जिहड़ी गल है ना, कहिंदे फिर बाबा बुढ़ा जी ने ना एक मंत्र लिखिआ कागज़ दे उत्ते, कागज़ दे उत्ते लिख के मंत्र दिता। हुण वेखो ये झूठी गल है, इहनूं सच ना समझ लिओ। ये मैं दस रहा भी किहड़ा वायरस साढ़े विच पाया गया, की गल्लां पॉसीबल ने। एक मंत्र दिता कागज़ दे उत्ते लिख के, तो माता जी नूं आखिआ इहनूं अपने मूँह च पा के ना चूस लो। तो जिद्दां ही माता जी ने चूसिया, माता जी गर्भवती हो गए। ये गल्लां गंदियां गल्लां उहदे विच लिखियां होईआं ने। तो फिर माता जी घर आ गए, गुरु अर्जन साहब ने लड्डू वंडे। हुण तुसीं गौर करियो मैं एंड कित्थे होएगा, सानूं किवें ब्राह्मणवाद की खड्ड दे विच सुट्टिया जा रहा। माता जी घर आ गए, गुरु अर्जन साहब ने लड्डू वंडे, कहिंदे 9 महीने का समा बीत गया। अज गुरु हरगोबिंद साहब का जन्म होना है, तो बीबियां वाहवा सारियां उत्थे कट्ठियां होईआं होईआं ने। तो उत्थे होया कि एक बुजुर्ग बंदा आ गया, उस टाइम एक बुजुर्ग बंदा प्रगट हो गया। बीबिया ने पूछया उस बुजुर्ग बंदे नूं भी तू कौन, वो कहिंदा मैं विष्णु भगवान। वो कहिंदा मैं विष्णु भगवान। कहिंदा भी तुसीं इत्थे की करन वास्ते आ गए। कहिंदे अगों विष्णु भगवान ने आखिया मैं ही तो गुरु हरगोबिंद साहब बनना है। वेखो किन्नी साजिश खेडी जा रही साडे नाल। वो कहिंदे विष्णु भगवान है, मैं ही तो गुरु हरगोबिंद साहब बनना है। कहिंदे फिर वो बीबिया ने आख्या भी तुसीं तां बजुर्ग हो। कहिंदे उस टाइम उस विष्णु देवते ने बच्चे का रूप धारण किया, तो माता जी की गोदी दे विच आके बह गया। कहिंदे इस तरह गुरु हरगोबिंद साहब का जन्म हो गया। हुण तुसीं वेखो जिन्ना देवी देवतियां वाले पासे तो सानू दूर किया गया। गुरबाणी ने आख्या देवी देवतियां नूं नहीं मनना। गुरबाणी का वाक है जो जाचों तो केवल राम, आन देव स्यों नाही काम। गुरु पातशाह कहिंदे मैनू किसी देवी देवते ना कोई काम नहीं, मैनू लेना देना ही कोई नहीं इन्हां दे नाल। पातशाह ने बाणी जी इत्थों तक कह दिता, हौ तो एक रमैया लैहो आन देव बदलावन दहो। एक रब दे बदले मैं सारे दे सारे देवी देवते परे सुट्टन नूं तैयार हाँ, मैनू एक भी देवी देवता नहीं चाहिए। मेरी सांझ ते केवल एक मालक ना होनी चाहिए है। साहिब मेरा एको है, एको है भाई एको है। धन गुरु अर्जन साहब महाराज जी तो इत्थों तक कहिंदे ने ना हम हिंदू ना मुसलमान, अल्लाह राम के पिंड प्राण। जे वो ये गल कह रहे भी असी हिंदू हाँ ही नहीं, तो देवी देवत्या वाले पासे नूं किवें जा सकते सीगे। पर गुरु हरगोबिंद साहब महाराज जी नूं जोड़िया जा रहा विष्णु दे नाल। पर किवें गुरु हरगोबिंद साहब महाराज जी नूं विष्णु देवते का अवतार सिद्ध किया गया गुरबिलास पातशाही छेवीं नाम के ग्रंथ के विच। कि माता गंगा जी नूं ये गल नहीं सी पता कि गुरु अर्जन पातशाही बाणी में समझा रहे ने, मानुख की टेक ब्रिथी सब जान देवन कहो, एक है भगवान जिसकै दिए रह अघाए, बहुर न तृष्णा लागै आए, मारै राखै एको आप मानुख कै किछ नाही। बंदे दे हथ विच कुछ नहीं है। कि माता गंगा जी नूं गुरु अर्जन साहब दे वाक नहीं सी पता, पता सी गए पर सानू मिसगाइड किया जा रहा है। इहो जिहियां कहानियां लिख के ग्रंथां विच, इन्हां नूं साडे इतिहास दे ग्रंथ कहा जा रहा। पर मैं कित्थे बेनती करनी चाहवांगा, देखो बाबा बुढ़ा जी दे नाल इह गल जोड़ दित्ती गई, बाबा बुढ़ा जी दे करैक्टर नूं भी नीवा किया गया। इन्नी महान शख्सियत जिन्हां ने गुरु नानक पातशाह तो लैके छेवें पातशाह तक, छे गुरु पातशाहियां तक वो गुरु घर दे विच रहे ने। चलो गुरु हरगोबिंद साहब तो गुरु अर्जन पातशाह ने तो चलो ये गल जोड़ दी भी बाबा बुढ़ा जी ने तो वर दिता। हुण मैं एक सवाल तुहाडे सामने रखना चाहना, कई लोग पता की कहिंदे ने इत्थे, कई कहिंदे ने जी गुरु अर्जन साहब ने ना बाबा बुढ़ा जी नूं महानता देनी सी तां उन्हां ने यह काम कराया उन्हां दे कोलों। महानता वाली गल तो इदां, तो फिर गुरु नानक साहब भी यह गल
ਬਾਬਾ ਬੁੱਢਾ ਜੀ ਨੂੰ ਕਹਿ ਸਕਦੇ ਸੀ। ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਦੇ ਉੱਤੇ ਬਾਬਾ ਬੁੱਢਾ ਜੀ ਗੁਰੂ ਘਰ ਦੇ ਵਿੱਚ ਆ ਗਏ ਨੇ। ਉਸ ਸਮੇਂ 12 ਸਾਲ ਦੀ ਉਮਰ ਸੀ ਬਾਬਾ ਬੁੱਢਾ ਜੀ ਦੀ। ਉਹਨਾਂ ਦਾ ਨਾਮ, ਪਹਿਲਾ ਨਾਮ ਕੀ ਸੀ? ਬੂੜਾ ਜੀ। ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਬੂੜਾ ਜੀ ਮਿਲਦੇ ਨੇ, ਉਹਨਾਂ ਦੀ 12 ਸਾਲ ਦੀ ਉਮਰ ਹੈ, ਅਤੇ ਉਦੋਂ ਉਹ ਗੁਰੂ ਘਰ ਦੇ ਵਿੱਚ ਆਏ ਅਤੇ ਗੁਰੂ ਦੀ ਉਹਨਾਂ ਦੇ ਉੱਤੇ ਬਖਸ਼ਿਸ਼ ਹੁੰਦੀ ਹੈ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਉਹ ਗੁਰੂ ਘਰ ਦੇ ਵਿੱਚ ਰਹਿੰਦੇ ਨੇ। ਪਰ ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ, ਨਾਨਕੀ ਜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਹਿਲੀ ਸਿੱਖ ਹੈ, ਪਹਿਲੀ ਸਿੱਖ ਹੈ ਬੇਬੇ ਨਾਨਕੀ ਜੀ। ਅਤੇ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਨਾ ਧੀ ਹੈ ਨਾ ਪੁੱਤ ਹੈ, ਕੋਈ ਨਹੀਂ ਹੈਗਾ, ਨਾ ਧੀ ਹੈ ਨਾ ਪੁੱਤ ਹੈ। ਅਤੇ ਜੇ ਕਿਤੇ ਮਹਾਨਤਾ ਦੇਣ ਵਾਲੀ ਗੱਲ ਹੁੰਦੀ, ਗੁਰੂ ਨਾਨਕ ਪਾਤਸ਼ਾਹ ਬੇਬੇ ਨਾਨਕੀ ਨੂੰ ਨਹੀਂ ਸੀ ਕਹਿ ਸਕਦੇ ਵੀ ਬੇਬੇ ਨਾਨਕੀ ਜੀ ਤੁਸੀਂ ਬਾਬਾ ਬੁੱਢਾ ਜੀ ਕੋਲ ਜਾਓ, ਵਰ ਲੈ ਆਓ, ਤੁਹਾਡੇ ਘਰ 'ਚ ਵੀ ਪੁੱਤ ਪੈਦਾ ਹੋ ਜੂਗਾ, ਕਹਿ ਸਕਦੇ ਸੀ ਨਾ। ਪਰ ਉਹਨਾਂ ਨੇ ਤਾਂ ਇੱਦਾਂ ਨਹੀਂ ਕੀਤਾ। ਪਰ ਇਹ ਕਹਾਣੀ ਜਿਹੜੀ ਉਹ ਬਾਅਦ ਵਿੱਚ ਆ ਕੇ ਜੋੜੀ ਗਈ, ਅਤੇ ਕਿਵੇਂ ਗੁਰੂ ਅਰਜਨ ਪਾਤਸ਼ਾਹ ਦੇ ਨਾਂ ਦੇ ਉੱਤੇ ਕੁਸ਼ਚਨ ਮਾਰਕ ਖੜ੍ਹਾ ਕਰ ਦਿੱਤਾ, ਮਾਤਾ ਗੰਗਾ ਜੀ ਦੇ ਨਾਂ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ, ਬਾਣੀ ਸਿੱਧੇ ਤੌਰ ਦੇ ਉੱਤੇ ਕਹਿ ਰਹੀ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਤਾ ਪਿਤਾ ਦੇ ਸੰਯੋਗ ਨਾਲ ਬੱਚਾ ਇਸ ਸੰਸਾਰ ਵਿੱਚ ਆਉਂਦਾ, ਹੋਰ ਤਾਂ ਕੋਈ ਤਰੀਕਾ ਹੀ ਨਹੀਂ, ਮੰਤਰ ਚੂਸਣ ਦੇ ਨਾਲ ਸਭ ਕੁਝ ਥੋੜ੍ਹੀ ਨਾ ਹੁੰਦਾ। ਪਰ ਇਹੋ ਜਿਹੀਆਂ ਗਲਤ ਗੱਲਾਂ ਬਣਾ ਕੇ ਪੇਸ਼ ਕੀਤੀਆਂ ਗਈਆਂ ਡੇਰੇਦਾਰਾਂ ਨੂੰ, ਅੱਜ ਦੇ ਟਾਈਮ ਦੇ ਉੱਤੇ ਇਹੋ ਜਿਹੀਆਂ ਕਹਾਣੀਆਂ ਬੜੀਆਂ ਫਿੱਟ ਬੈਠਦੀਆਂ ਨੇ, ਕਿਉਂਕਿ ਉਹਨਾਂ ਦੀ ਦੁਕਾਨਦਾਰੀ ਇਹਨਾਂ ਕਹਾਣੀਆਂ ਦੇ ਆਸਰੇ ਚੱਲਦੀ ਨੇ। ਇੱਕ ਆਖਰੀ ਗੱਲ ਕਹਿ ਕੇ ਤੁਹਾਡੇ ਤੋਂ ਖਿਮਾ ਲੈਣਾ, ਇੱਕ ਡੇਰੇਦਾਰ ਪੰਜਾਬ ਦੀ ਧਰਤੀ ਦੇ ਉੱਤੇ, ਉਹ ਬੀਬੀਆਂ ਨੂੰ ਵਰ ਦਿੰਦਾ ਸੀਗਾ ਇਸੇ ਤਰ੍ਹਾਂ, ਤੁਹਾਡੇ ਘਰ ਪੁੱਤ ਪੈਦਾ ਹੋਊਗਾ, ਤਾਂ ਉਹਨਾਂ ਨੂੰ ਵਰ ਦਿੰਦਾ ਸੀ, ਨਾਲੇ ਉਹਨੇ ਆਪਣੇ ਹੋਸਪਿਟਲ ਖੋਲ੍ਹਿਆ, ਹੋਸਪਿਟਲ ਵਿੱਚ ਡਾਕਟਰ ਰੱਖਿਆ ਹੋਇਆ ਸੀਗਾ, ਬੀਬੀਆਂ ਨੂੰ ਵਰ ਦਿੰਦਾ ਸੀ ਅਤੇ ਜਾ ਕੇ ਉਹਨਾਂ ਨੂੰ ਕਹਿੰਦਾ ਸੀ ਆਪਣਾ ਚੈੱਕਅਪ ਕਰਾਓ ਡਾਕਟਰ ਦੇ ਕੋਲ, ਅਤੇ ਡਾਕਟਰ ਨੂੰ ਉਹਨੇ ਬੋਲਿਆ ਹੋਇਆ ਸੀ ਵੀ ਜੇ ਤਾਂ ਲੜਕਾ ਹੋਵੇ ਤਾਂ ਰੱਖ ਲਈ, ਜੇ ਧੀ ਹੋਵੇ ਤਾਂ ਉਹਨੂੰ ਮਾਰ ਦਈ, ਕੇਵਲ ਮੁੰਡੇ ਹੀ ਪੈਦਾ ਹੋਣੇ ਚਾਹੀਦੇ ਨੇ ਤਾਂ ਕਿ ਮੇਰਾ ਵਰ ਜਿਹੜਾ ਹੈ ਉਹ ਸੋਹਣੇ ਢੰਗ ਨਾਲ ਚੱਲਦਾ ਰਹੇ, ਪਖੰਡ ਜਿਹੜਾ ਚੱਲਦਾ ਰਹੇ। ਅਤੇ ਉਸ ਡਾਕਟਰ ਦੀ ਕਿਤੇ ਜ਼ਮੀਰ ਜਾਗੀ, ਅੱਜ ਵੀ ਨੈੱਟ ਉੱਤੇ ਸਭ ਕੁਛ ਪਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਡਾਕਟਰ ਦੀ ਕਿਤੇ ਜ਼ਮੀਰ ਜਾਗੀ, ਉਹਨੇ ਬਾਬੇ ਦੀਆਂ ਕਾਲੀਆਂ ਕਰਤੂਤਾਂ ਦੀ ਨਾ ਵੀਡੀਓ ਰਿਕਾਰਡਿੰਗ ਕਰਨੀ ਸ਼ੁਰੂ ਕਰ ਦਿੱਤੀ। ਬਾਬੇ ਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਵੀਡੀਓ ਰਿਕਾਰਡਿੰਗ ਕਰ ਰਿਹਾ, ਬਾਬੇ ਨੇ ਉਹਦੇ ਮੂੰਹ ਦੇ ਉੱਤੇ ਤੇਜ਼ਾਬ ਸੁਟਵਾ ਤਾ, ਉਸ ਡਾਕਟਰ ਦੇ ਮੂੰਹ ਦੇ ਉੱਤੇ। ਉਹਦੀ ਮਾਂ ਰੋਂਦੀ ਅੱਜ ਵੀ, ਕਹਿੰਦੀ ਅਸੀਂ ਤੈਨੂੰ ਮਹਾਂਪੁਰਖ ਸਮਝਿਆ ਸੀ ਪਰ ਇਹ ਤਾਂ ਦੁਸ਼ਟ ਨਿਕਲਿਆ। ਹੁਣ ਇਹੋ ਜਿਹੇ ਬੰਦੇ ਆਪਣੀ ਦੁਕਾਨਦਾਰੀ ਚਲਾ ਰਹੇ ਨੇ, ਇਹਨਾਂ ਸਾਖੀਆਂ ਨੂੰ ਸੁਣਾ ਸੁਣਾ ਕੇ। ਪਰ ਸਾਨੂੰ ਇਹ ਸੋਚਣਾ ਪਏਗਾ ਵੀ ਇਹ ਇੱਦਾਂ ਦੀਆਂ ਕਹਾਣੀਆਂ ਕਿ ਗੁਰੂ ਸਾਹਿਬ ਦੀ ਸ਼ਖਸੀਅਤ ਦੇ ਨਾਲ ਧੱਕਾ ਨਹੀਂ, ਕਿ ਗੁਰੂ ਸਾਹਿਬਾਨ ਦੇ ਮਹਾਨ ਕਿਰਦਾਰ ਦੀ ਇਹ ਨਿੰਦਾ ਨਹੀਂ ਕੀਤੀ ਜਾ ਰਹੀ। ਇਹ ਬਹੁਤ ਵੱਡੀ ਨਿੰਦਾ ਹੈ। ਜਿੰਨੀ ਛੇਤੀ ਇਹਨਾਂ ਗੱਲਾਂ ਤੋਂ ਆਪਾਂ ਸੁਚੇਤ ਹੋਵਾਂਗੇ ਉਹਨਾਂ ਵਧੀਆ। ਅਤੇ ਪਾਤਸ਼ਾਹ ਜੀ ਅਖੀਰਲੀ ਪੰਕਤੀ 'ਚ ਕਹਿੰਦੇ ਨੇ, ਕਥਨੀ ਬਦਨੀ ਕਰਤਾ ਫਿਰੈ, ਕਹਿੰਦੇ ਬੰਦਾ ਨਾ ਬਸ ਧਰਮ ਦੀਆਂ ਗੱਲਾਂ ਜ਼ੁਬਾਨ ਤੋਂ ਤਾਂ ਕਰਦਾ ਫਿਰਦਾ, ਹੁਕਮ ਹੈ ਮੂਲ ਨਾ ਬੁੱਝਈ, ਇਹ ਰੱਬ ਦੇ ਹੁਕਮ ਨੂੰ ਬੁੱਝਦਾ ਹੀ ਨਹੀਂ, ਇਹ ਵੀ ਰੱਬ ਦਾ ਹੁਕਮ ਹੈ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਆਹ ਬਾਹਰਲੀਆਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ ਵੀ ਫਲਾਣੀ ਕਿਤਾਬ 'ਚ ਆਹ ਲਿਖਿਆ, ਫਲਾਣੇ ਬਾਬਾ ਜੀ ਆਹ ਕਹਿੰਦੇ, ਪਰ ਗੁਰੂ ਗ੍ਰੰਥ ਸਾਹਿਬ ਤਾਂ ਕਹਿ ਰਹੇ ਰੱਬੀ ਸਿਸਟਮ ਨੂੰ ਸਮਝ, ਤੈਨੂੰ ਪਤਾ ਲੱਗ ਜਾਏਗਾ। ਹੁਕਮ ਹੈ ਮੂਲ ਨਾ ਬੁੱਝਈ ਅੰਧਾ ਕੱਚ ਨਿਕਾਚ, ਜਿਹੜਾ ਰੱਬੀ ਸਿਸਟਮ ਨੂੰ ਨਹੀਂ ਨਾ ਬੁੱਝਦਾ, ਕਹਿੰਦੇ ਉਹ ਅੰਧਾ ਕੱਚ ਨਿਕਾਚ ਹੈ, ਕੱਚਿਆਂ ਦੇ ਵਿੱਚੋਂ ਕੱਚਾ ਹੈ ਉਹ ਬੰਦਾ। ਸੋ ਜਦੋਂ ਅਸੀਂ ਇਸ ਕੁਦਰਤੀ ਸਿਸਟਮ, ਇਸ ਰੱਬ ਦੇ ਸਿਸਟਮ ਨੂੰ ਸਮਝਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਾਹਮਣੇ ਰੱਖ ਕੇ, ਸਾਇੰਸ ਨੂੰ ਸਾਹਮਣੇ ਰੱਖ ਕੇ ਜਦੋਂ ਆਪਾਂ ਗੱਲ ਕਰਾਂਗੇ, ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਲੀਅਰ ਹੋ ਜਾਣਗੀਆਂ। ਅਤੇ ਇੱਕ ਬੇਨਤੀ ਅਖੀਰ 'ਚ ਕਰ ਦੇਵਾਂ, ਭਾਵੇਂ ਕੋਈ ਵੀ ਸਾਖੀ ਆਪਾਂ ਸੁਣੀਏ, ਉਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਦੇ ਉੱਤੇ ਜ਼ਰੂਰ ਵਿਚਾਰ ਕੇ ਵੇਖੀਏ, ਕਿਉਂਕਿ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ 'ਤੇ ਵਿਚਾਰਾਂਗੇ ਨਾ, ਪਤਾ ਲੱਗ ਜਾਏਗਾ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ। ਇੱਥੇ ਝੂਠੀ ਵਿਚਾਰ ਟਿਕਦੀ ਨਹੀਂ, ਇੱਥੇ ਕੇਵਲ ਅਤੇ ਕੇਵਲ ਸੱਚੀ ਵਿਚਾਰ ਟਿਕਣੀ ਹੈ। ਸੋ ਇਤਨੀਆਂ ਤਾਂ ਕਿਤੇ ਮੈਨੂੰ ਮਾਫ਼ ਕਰਿਓ, ਅਰਦਾਸਾਂ ਦੇ ਨਾਂ ਦੇ ਉੱਤੇ ਵੀ ਅਸੀਂ ਰੱਬ ਨੂੰ ਬਹੁਤੀ ਵਾਰੀ ਸਲਾਹਾਂ ਹੀ ਦਿੰਦੇ ਹਾਂ। ਅਰਦਾਸ ਦਾ ਮਤਲਬ ਜੋ ਸੀ ਨਾ, ਉਹ ਸੀਗਾ ਆਪਾਂ ਸਮਰਪਿਤ ਕਰਨਾ, ਸਰੈਂਡਰ ਕਰ ਦੇਣਾ ਮਾਲਕ ਦੇ ਅੱਗੇ। ਪਰ ਅਰਦਾਸ ਦੇ ਵਿੱਚ ਜੋ ਸਰੈਂਡਰ ਕਰਨ ਵਾਲੀ ਗੱਲ ਸੀ ਵੀ ਤੁਧ ਆਗੈ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ, ਇਹ ਜੀਓ ਪਿੰਡ ਸਭ ਤੇਰਾ ਵਾਲੀ ਗੱਲ ਕੀ ਸੀ? ਵੀ ਮੈਂ ਆਪਣੀ ਜਿੰਦ ਵੀ ਅਤੇ ਆਪਣਾ ਇਹ ਪਿੰਡਾ ਭਾਵ ਆਪਣਾ ਸਰੀਰ ਵੀ ਮਾਲਕ ਜੀ ਤੈਨੂੰ ਸਮਰਪਿਤ ਕੀਤਾ, ਤੂੰ ਮੇਰੇ ਮਨ ਨੂੰ ਵੀ ਆਪਣੇ ਹਿਸਾਬ ਨਾਲ ਤੋਰ, ਮੇਰੇ ਤਨ ਨੂੰ ਵੀ ਆਪਣੇ ਹਿਸਾਬ ਨਾਲ ਤੋਰ, ਮੇਰੀ ਇਹੀ ਅਰਦਾਸ ਹੈ ਤੇਰੇ ਅੱਗੇ। ਆਪ ਸਰੈਂਡਰ ਕਰ ਦੇਣਾ, ਆਤਮ ਸਮਰਪਣ ਕਰ ਦੇਣਾ। ਪਰ ਉਹ ਅਰਦਾਸ ਦੇ ਵਿੱਚ ਵੀ ਉਹ ਭਾਵਨਾ ਨਹੀਂ ਰਹਿ ਗਈ, ਇੱਥੇ ਵੀ ਰੱਬ ਜੀ ਨੂੰ ਆ ਕੇ ਸਲਾਹ ਮਸ਼ਵਰਾ ਦਿੱਤਾ ਜਾ ਰਿਹਾ ਹੁੰਦਾ, ਰੱਬ ਜੀ ਆਹ ਚੀਜ਼ ਚਾਹੀਦੀ ਹੈ, ਆਹ ਵਾਲੀ ਮਿਲ ਗਈ ਸੀ ਪਿਛਲੀ ਵਾਰੀ ਆ ਕੇ ਡਿਮਾਂਡ ਕੀਤੀ ਸੀ, ਹੁਣ ਆਹ ਨਹੀਂ ਮਿਲੀ, ਆਹ ਵਾਲੀ ਅਗਲੀ ਵਾਰੀ ਦੇ ਦਿਓ। ਜੇ ਦੇ ਦਿਓਗੇ ਫਿਰ ਨਾਲ ਇਹ ਵੀ ਹੁੰਦਾ, ਲਾਲਚ ਵੀ ਦਿੱਤਾ ਜਾਂਦਾ, ਜੇ ਆ ਫਲਾਣੀ ਚੀਜ਼ ਮੈਨੂੰ ਮਿਲ ਗਈ, ਅਖੰਡ ਪਾਠ ਤੁਹਾਡਾ ਪੱਕਾ ਜੇ, ਉਹ ਕਰਵਾ ਦੇਵਾਂਗੇ, ਸਹਿਜ ਪਾਠ ਤੁਹਾਡਾ ਪੱਕਾ ਜੇ। ਗੁਰੂ ਦੀ ਬਾਣੀ ਹੈ, ਗੁਰੂ ਨੂੰ ਹੀ ਲਾਲਚ ਨੇ,
ਵੇਖ ਲਓ ਨਾ ਅੱਜ ਇਹ ਹਾਲ ਬਿਜ਼ਨਸ ਬੰਦਾ ਬਾਹਰ ਕਰਦਾ ਸੀ ਬਿਜ਼ਨਸ ਨੂੰ ਗੁਰਦੁਆਰਿਆਂ ਦੇ ਵਿੱਚ ਵੀ ਲੋਕਾਂ ਨੇ ਲੈ ਆਉਂਦਾ ਧਰਮ ਦੇ ਨਾਂ ਦੇ ਉੱਤੇ ਵੀ ਧੰਦਾ ਹੋਣ ਲੱਗ ਪਿਆ ਅਤੇ ਇਹ ਚੀਜ਼ ਜਿਹੜੀ ਉਹ ਚੱਲ ਰਹੀ ਲੋਕ ਇਹਦੇ ਵਿੱਚ ਹੀ ਖੁਸ਼ ਨੇ ਪਰ ਇਹਦੇ ਵਿੱਚੋਂ ਨਿਕਲਣਾ ਕੁਝ ਨਹੀਂ ਨਿਕਲਦੀ ਕੇਵਲ ਇਹਦੇ ਵਿੱਚੋਂ ਖੁਆਰੀ ਹੈ ਕਿਉਂਕਿ ਰੱਬ ਭੁੱਲ ਜਾਂਦਾ ਇੱਥੇ ਆ ਕੇ ਹਰ ਬਿਸਰਤ ਸਦਾ ਖੁਆਰੀ ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ।